ਇਟਲੀ ਦੇ ਵਿੱਚ ਤੁਸੀਂ ਰਹਿੰਦੇ ਸੀ ਤੇ ਵਾਪਸ ਆ ਕੇ ਇੱਥੇ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕੀਤਾ। ਸੋ ਵਾਪਸ ਆਉਣ ਦਾ ਸਭ ਤੋਂ ਪਹਿਲਾਂ ਇਹ ਦੱਸੋ ਕੀ ਕਾਰਨ ਸੀ? ਜਦੋਂ ਆਪਾਂ ਘਰ ਆ ਕੇ ਦੇਖਿਆ, ਮਹਿਸੂਸ ਹੋਇਆ ਵੀ ਘਰ ਵਿੱਚ ਬਜ਼ੁਰਗਾਂ ਨੂੰ ਸਾਡੀ ਲੋੜ ਆ। ਜਦੋਂ ਤੁਸੀਂ ਪਨੀਰੀ ਤਿਆਰ ਕਰਦੇ ਹੋ ਕੀ ਕੁਝ ਦੇਖਣਾ ਪੈਂਦਾ, ਸਾਵਧਾਨੀਆਂ ਕਿਹੜੀਆਂ ਕਿਹੜੀਆਂ ਰੱਖਣੀਆਂ ਪੈਂਦੀਆਂ ਨੇ? ਆਮ ਆਪਾਂ ਦੇਖਦੇ ਹਾਂ ਕਈ ਲੋਕ ਨਰਸਰੀਆਂ ਵਗੈਰਾ ਜਾਂ ਆਪਾਂ ਘਰ ਵਿੱਚ ਜਾਂ ਹੋਰ ਖੇਤਾਂ ਦੇ ਵਿੱਚ ਆਪਾਂ ਆਮ ਕੰਮ ਕਰਦੇ ਹਾਂ ਜਾਂ ਸਬਜ਼ੀਆਂ ਬੀਜਦੇ ਹਾਂ, ਉੱਥੇ ਪਾਣੀ ਆਪਾਂ ਦੇਖਦੇ ਕਿ ਖੁੱਲੇ ਤਰੀਕੇ ਦੇ ਨਾਲ ਵਰਤਿਆ ਜਾਂਦਾ, ਉਹ ਸਹੀ ਹੁੰਦਾ ਜਾਂ ਗਲਤ ਹੁੰਦਾ? ਤੁਪਕਾ ਸਿੰਜਾਈ ਫੁਹਾਰਾ ਵੱਲ ਸਾਨੂੰ ਇਸ ਅੱਜ ਨਹੀਂ ਤਾਂ ਕੋਈ 5 ਸਾਲ ਬਾਅਦ ਸਾਨੂੰ ਆਉਣਾ ਹੀ ਪੈਣਾ ਹੈਗਾ ਜੋ ਪਾਣੀ ਦੀ ਕਿੱਲਤ। ਇੱਕ ਪਾਸੇ ਤੁਸੀਂ ਵਿਦੇਸ਼ ਦੇ ਵਿੱਚ ਖੇਤੀ ਕੀਤੀ, ਇਹੀ ਕੰਮ ਕੀਤਾ, ਇੱਕ ਪਾਸੇ ਤੁਸੀਂ ਪੰਜਾਬ ਦੇ ਵਿੱਚ ਕਰ ਰਹੇ ਹੋ, ਦੋਵਾਂ ਦੇ ਵਿੱਚ ਫਰਕ ਕਿੰਨਾ? ਖਾਦ ਕਿਹੜੀ ਯੂਜ ਕਰਦੇ ਹੋ? ਅਕਸਰ ਆਪਾਂ ਦੇਖਦੇ ਹਾਂ ਕਿ ਬਾਹਰ ਜਿਹੜੀ ਕੋਈ ਵੀ ਸਬਜ਼ੀ ਮਿਲਦੀ ਹੈ ਆਪਾਂ ਰੈਡੀਮੇਡ ਖਰੀਦਦੇ ਹਾਂ ਤਾਂ ਅਕਸਰ ਆਪਾਂ ਦੇਖਦੇ ਹਾਂ ਕਿ ਇਹ ਕਹਿ ਸਕਦੇ ਹਾਂ ਕਿ ਟੀਕੇ ਵਗੈਰਾ ਲੱਗੇ ਹੁੰਦੇ ਨੇ। ਅਸੀਂ ਛੋਟੇ ਪਲਾਂਟ ਤਿਆਰ ਕਰਦੇ ਹਾਂ ਛੋਟੇ, ਹੈ ਨਾ, ਇਹਨਾਂ ਨੂੰ ਜ਼ਿਆਦਾ ਮਾਤਰਾ ਵਿੱਚ ਖਾਦ ਦੀ ਲੋੜ ਨਹੀਂ ਹੁੰਦੀ ਹੈ। ਮੰਨ ਲਓ ਉਹ ਬੂਟਾ ਲਾਉਂਗੇ, ਉਹਦੀ ਉਹਦੀ ਫਲਦੇ ਤਾਂ ਇਹਦੇ ਫਲਦੇ ਦਾ ਹਫ਼ਤੇ ਦਾ ਫਰਕ ਤਾਂ ਪਲੱਸ ਪੈ ਸਕਦਾ ਜੀ, ਘੱਟ ਨਹੀਂ। ਜੇ ਕੋਈ ਹੋਰ ਵੀਰ ਭਰਾ ਇਹ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਕੰਮ ਲਾਹੇਵੰਦ ਹੈ, ਕੰਮ ਸ਼ੁਰੂ ਕਰ ਲੈਣਾ ਚਾਹੀਦਾ ਜਾਂ ਨਹੀਂ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬੀ ਨੈਸ਼ਨਲ ਟੀਵੀ, ਮੈਂ ਦਵਿੰਦਰ ਮੰਡ। ਸੋ ਇਸ ਵਕਤ ਮੌਜੂਦ ਹਾਂ ਜ਼ਿਲ੍ਹਾ ਜਲੰਧਰ ਦੇ ਪਿੰਡ ਬਹਿਰਾਮ ਸਰਿਸ਼ਤਾ ਵਿਖੇ, ਇੱਕ ਕਿਸਾਨ ਦੀ ਕਹਾਣੀ ਲੈ ਕੇ ਆਇਆ ਜੋ ਇਟਲੀ ਦੇ ਵਿੱਚ ਰਹਿੰਦਾ ਸੀ ਅਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵਾਪਸ ਆਉਂਦਾ ਅਤੇ ਆਪਣਾ ਕਾਰੋਬਾਰ ਸ਼ੁਰੂ ਕਰਦਾ, ਛੋਟੇ ਪੱਧਰ ਤੋਂ ਕਾਰੋਬਾਰ ਸ਼ੁਰੂ ਕਰਦਾ ਅਤੇ ਅੱਜ 6 ਏਕੜ ਦੇ ਵਿੱਚ ਉਹਨਾਂ ਦੀ ਆਪਣੀ ਇੱਕ ਨਰਸਰੀ ਹੈ, ਵੈਜੀਟੇਬਲ ਪਲਾਂਟਸ ਨਰਸਰੀ। ਅਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਜਾਣਾਂਗੇ ਕਿਹੜੇ ਕਿਹੜੀਆਂ ਜਿਹੜੀਆਂ ਪਨੀਰੀਆਂ ਨੇ ਸਬਜ਼ੀ ਦੀਆਂ ਉਹਨਾਂ ਤੋਂ ਮੌਜੂਦ ਹੈ ਅਤੇ ਕਿਸ ਤਰੀਕੇ ਦੇ ਨਾਲ ਇਹ ਪਨੀਰੀਆਂ ਜਿਹੜੀਆਂ ਉਗਾਈਆਂ ਜਾਂਦੀਆਂ ਨੇ। ਸੋ ਬਿਲਕੁਲ ਸਾਹਮਣੇ ਤੁਸੀਂ ਇਹਨਾਂ ਦਾ ਜਿਹੜਾ ਸੈਟਅਪ ਆ ਦੇਖ ਸਕਦੇ ਹੋ। ਸੋ ਬਿਲਕੁਲ ਸਾਹਮਣੇ ਇੱਕ ਇਹਨਾਂ ਦੀ ਛੋਟੀ ਜਿਹੀ ਦੇਖ ਸਕਦੇ ਇੱਕ ਜਿਹੜਾ ਪੂਰਾ ਸੈਟਅਪ ਲੱਗਾ ਹੋਇਆ, ਪ੍ਰਤੀਕ ਵੈਜੀਟੇਬਲ ਪਲਾਂਟਸ ਨਰਸਰੀ ਬਹਿਰਾਮ ਸਰਿਸ਼ਤਾ। ਸੋ ਇਸ ਪਾਸੇ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੇ ਪਨੀਰੀਆਂ ਜਿਹੜੀਆਂ ਬੀਜੀਆਂ ਹੋਈਆਂ ਨੇ। ਸੋ ਪੂਰੀ ਗੱਲਬਾਤ ਕਰਾਂਗੇ ਕਿ ਕਿਵੇਂ ਇਟਲੀ ਤੋਂ ਵਾਪਸ ਆਏ, ਕਿਵੇਂ ਇੱਥੇ ਆ ਕੇ ਜਿਹੜਾ ਇਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਅਤੇ ਇਸ ਪੂਰੇ ਕਾਰੋਬਾਰ ਦੇ ਵਿੱਚ ਸਰਕਾਰ ਦੀ ਕਿੰਨੀ ਕੁ ਜਿਹੜੀ ਮਦਦ ਹੈ, ਸਰਕਾਰ ਨੇ ਵੀ ਕਿੰਨੀ ਕੁ ਮਦਦ ਕੀਤੀ ਹੈ ਅਤੇ ਸੋਚਿਆ ਕਿਸ ਤਰੀਕੇ ਦੇ ਨਾਲ, ਕਿਵੇਂ ਸੋਚਿਆ ਕਿ ਜਿਹੜਾ ਇਹ ਕੰਮ ਆ ਕੀਤਾ ਜਾਵੇ। ਔਰ ਇੱਕ ਇਸ ਦੇ ਨਾਲ ਨਾਲ ਜੋ ਕਿਸਾਨ ਤਾਂ ਇੱਥੇ ਆਉਂਦੇ ਨੇ, ਜੋ ਆਮ ਲੋਕ ਨੇ ਕਿਚਨ ਗਾਰਡਨ ਜਿਹੜਾ ਹੁੰਦਾ ਪਸੰਦ ਕਰਦੇ ਨੇ ਆਪਣੇ ਘਰ ਦੇ ਵਿੱਚ, ਉਹ ਵੀ ਲੋਕ ਇੱਥੇ ਆਉਂਦੇ ਨੇ। ਉਹਨਾਂ ਲੋਕਾਂ ਵਾਸਤੇ ਖਾਸ ਇੱਕ ਸੁਪਰ ਮਾਰਕੀਟ ਵੀ ਇੱਥੇ ਬਣੀ ਹੋਈ ਹੈ, ਜੋ ਉਹ ਵੀ ਤੁਹਾਨੂੰ ਦਿਖਾਵਾਂਗੇ ਉਹ ਵੀ ਕਿਸ ਤਰੀਕੇ ਦੇ ਨਾਲ ਬਣੀ ਹੋਈ ਆ। ਲੋਕ ਖੁਦ ਆਉਂਦੇ ਨੇ, ਥੈਲਾ ਚੱਕਦੇ ਨੇ ਅਤੇ ਉਸ ਤੋਂ ਬਾਅਦ ਜਿਹੜੀ ਵੀ ਪਨੀਰੀ ਉਹਨਾਂ ਨੂੰ ਚਾਹੀਦੀ ਹੁੰਦੀ ਹੈ ਉਹ ਘਰ ਲੈ ਕੇ ਜਾਂਦੇ ਨੇ। ਸੋ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਕੰਮ ਕਾਜ ਕਰ ਰਹੇ ਨੇ। ਸੋ ਗੱਲਬਾਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ ਅਮਰਜੀਤ ਜੀ ਪੰਜਾਬੀ ਨੈਸ਼ਨਲ ਟੀਵੀ 'ਤੇ, ਕੀ ਹਾਲ ਚਾਲ? ਠੀਕ ਠਾਕ ਹੋ? ਹਾਂਜੀ ਠੀਕ ਠਾਕ ਹੈ ਜੀ ਸਰ, ਬਿਲਕੁਲ ਠੀਕ ਠਾਕ ਹੈ ਜੀ। ਸੋ ਇਹਨੇ ਜੀ ਅਮਰਜੀਤ ਸਿੰਘ ਜੋ ਇਟਲੀ ਤੋਂ ਵਾਪਸ ਆ ਕੇ ਇੱਥੇ ਇਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਅਤੇ ਨਾਲ ਇਹਨਾਂ ਦੇ ਮਿੱਤਰ ਬੈਠੇ ਹੋਏ ਨੇ, ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ? ਲੈ ਜੀ ਇਹਨਾਂ ਨੂੰ ਕਰ ਲਈਏ ਗੱਲਬਾਤ, ਆ ਜਾਓ। ਸੋ ਅਮਰਜੀਤ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਜਾਣਨਾ ਚਾਹੁੰਦੇ ਹਾਂ ਕਿ ਇਟਲੀ ਦੇ ਵਿੱਚ ਤੁਸੀਂ ਰਹਿੰਦੇ ਸੀ ਅਤੇ ਵਾਪਸ ਆ ਕੇ ਇੱਥੇ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕੀਤਾ, ਸੋ ਵਾਪਸ ਆਉਣ ਦਾ ਸਭ ਤੋਂ ਪਹਿਲਾਂ ਇਹ ਦੱਸੋ ਕੀ ਕਾਰਨ ਸੀ? ਸਰ ਜੀ ਵਾਪਸ ਜਦੋਂ ਮੈਂ ਸਾਡਾ ਆਲਰੇਡੀ ਪਹਿਲਾਂ ਇੱਥੇ ਪਾਪੜ ਨਰਸੀ ਦਾ ਕੰਮ ਚੱਲਦਾ ਸੀ, ਠੀਕ ਹੈ ਜੀ, ਅਤੇ ਮੇਰੇ ਮਦਰ ਐਂਡ ਮੇਰੇ ਫਾਦਰ ਇੱਥੇ ਹੀ ਰਹਿੰਦੇ ਸੀ ਜੀ, ਅਤੇ ਜਦੋਂ ਆਪਾਂ ਘਰ ਆ ਕੇ ਦੇਖਿਆ, ਮਹਿਸੂਸ ਹੋਇਆ ਵੀ ਘਰ ਵਿੱਚ ਬਜ਼ੁਰਗਾਂ ਨੂੰ ਸਾਡੀ ਲੋੜ ਆ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਇਟਲੀ ਦੇ ਵਿੱਚ ਪਹਿਲਾਂ ਹੀ ਇਸ ਲਾਈਨ ਦਾ ਕੰਮ ਕਰਦਾ ਸੀ ਅਤੇ ਸਾਡੇ ਆਲਰੇਡੀ ਸਾਡੇ ਪਾਪੂਲਰ ਨਰਸੀ ਦਾ ਕੰਮ ਚੱਲਦਾ ਸੀ ਅਤੇ ਕਸਟਮਰ ਇੱਥੇ ਸਾਡੇ ਕੋਲ ਰੈਗੂਲਰ ਆਉਂਦਾ ਸੀ।
ਜਦੋਂ ਫਿਰ ਮੈਂ ਫਾਰਮ 'ਤੇ ਆ ਕੇ ਇੱਥੇ ਬੈਠਣ ਲੱਗਾ ਵੀ ਦੇਖਿਆ ਕਸਟਮਰ ਦੀ ਡਿਮਾਂਡ ਪਨੀਰੀਆਂ ਦੀ ਵੀ ਹੈਗੀ ਸੀ, ਸਬਜ਼ੀ ਦੀਆਂ ਪਨੀਰੀਆਂ ਦੀ, ਅਤੇ ਲੋਕ ਪਨੀਰੀਆਂ ਬਾਹਰੋਂ ਲੈਂਦੇ ਸੀ ਪਰ ਉਹ ਕਹਿੰਦੇ ਸੀ ਵੀ ਅਸੀਂ ਇਹਨੂੰ ਪਾਣੀ ਦਿੰਦੇ ਹਾਂ ਜੀ, ਸਾਰਾ ਕੁਝ ਦੇਖਭਾਲ ਕਰਦੇ ਹਾਂ, ਪਰ ਜਦੋਂ ਫਲ ਦੀ ਵਾਰੀ ਆਉਂਦੀ ਆ ਫਲ ਚਾਹੇ ਤਾਂ ਆਉਂਦਾ ਨਹੀਂ ਚਾਹੇ ਆਉਂਦਾ ਬਹੁਤ ਘੱਟ ਆ। ਫਿਰ ਕਿਉਂਕਿ ਮੈਂ ਇਸ ਲਾਈਨ ਦਾ ਕੰਮ ਪਹਿਲਾਂ ਤੋਂ ਕਰਦਾ ਸੀ, ਮੈਨੂੰ ਇਹਦੇ ਬਾਰੇ ਜਾਣਕਾਰੀ ਹੈਗੀ ਸੀ, ਮੈਂ ਥੋੜ੍ਹਾ ਜਿਹਾ ਸੈਟਅਪ ਤਿਆਰ ਕੀਤਾ ਇੱਥੇ ਅਤੇ ਥੋੜ੍ਹੀਆਂ ਜਿਹੀਆਂ ਪਨੀਰੀਆਂ ਬਿਜਾਈ ਕੀਤੀ, ਅਤੇ ਜਦੋਂ ਰੋਡ 'ਤੇ ਸਾਡੇ ਜਾਂਦਾ ਹੈਗਾ ਇੱਥੋਂ ਕਸਟਮਰ ਨੇ ਦੇਖਿਆ ਵੀ ਪਨੀਰੀਆਂ ਇੱਥੇ ਲੱਗੀਆਂ, ਪੁੱਛਣ ਆਉਣ ਲੱਗ ਪਏ। ਉਸ ਤੋਂ ਬਾਅਦ ਜੀ ਕੰਮ ਗਾਂਹ ਤੋਂ ਗਾਂਹ ਵੱਧਦਾ ਗਿਆ ਅਤੇ ਮੈਨੂੰ ਇਸ ਲਾਈਨ ਦੇ ਵਿੱਚ ਜ਼ਿਆਦਾ ਗਾਈਡ ਡਾਕਟਰ ਬੂਟਾ ਸਿੰਘ ਜੀ ਨਿਰਮਾਣਾ ਉਹਨਾਂ ਨੇ ਮੈਨੂੰ ਕੀਤਾ, ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ। ਉਦੋਂ ਉਹ ਹਾਰਟੀਕਲਚਰ ਡਿਪਾਰਟਮੈਂਟ ਦੇ ਵਿੱਚ ਸੀ, ਫਾਰਮਰ ਕਮਿਸ਼ਨ ਵਿੱਚ ਸੀ, ਅਤੇ ਉਹਨਾਂ ਨੇ ਉਦੋਂ ਨੈੱਟ ਹਾਊਸ ਮੇਰੇ ਕੋਲ ਲਵਾਏ, ਮੈਨੂੰ ਸਬਸਿਡੀ ਵੀ ਲੈ ਕੇ ਦਿੱਤੀ ਅਤੇ ਪਨੀਰੀਆਂ ਬਾਰੇ ਇਹਨਾਂ ਦੀ ਡੂੰਘਾਈ ਤੱਕ ਮੈਨੂੰ ਦੱਸਿਆ ਉਹਨਾਂ ਨੇ, ਜਿਹੜੀਆਂ ਚੀਜ਼ਾਂ ਦੀ ਜਾਣਕਾਰੀ ਨਹੀਂ ਸੀ ਉਹਨਾਂ ਬਾਰੇ ਵੀ ਮੈਨੂੰ ਦੱਸਿਆ ਉਹਨਾਂ ਨੇ ਜੀ। ਕਈ ਵਾਰ ਜਦੋਂ ਇਨਸਾਨ ਵਿਦੇਸ਼ ਤੋਂ ਵਾਪਸ ਆਉਂਦਾ ਤਾਂ ਪਹਿਲਾਂ ਤਾਂ ਆ ਕੇ ਸੋਚਦਾ ਹੈ ਕਿ ਕੰਮ ਕਿਹੜਾ ਕੀਤਾ ਜਾਵੇ, ਤੁਸੀਂ ਮਨ ਬਣਾ ਗਿਆ ਸੀਗੇ ਵਾਪਸ ਕਿ ਇਹੀ ਕੰਮ ਜਾ ਕੇ ਪੰਜਾਬ ਦੇ ਵਿੱਚ ਕਰਨਾ? ਜਦੋਂ ਆ ਕੇ ਮਾਹੌਲ ਦੇਖਿਆ ਜੀ, ਮਾਹੌਲ ਦੇਖਿਆ, ਦੇਖੋ ਉੱਥੇ ਵੀ ਆਪਾਂ ਕੰਮ ਕਰਦੇ ਹਾਂ, ਕੰਮ ਕਰਕੇ ਆਪਾਂ ਨੂੰ ਪੇ ਮਿਲਦੀ ਆ ਨਾ, ਅਤੇ ਮਸਲਾ ਤਾਂ ਸਿਰਫ ਵਿਦੇਸ਼ ਜਾਣ ਦਾ ਜ਼ਿਆਦਾਤਰ ਇਹੀ ਹੁੰਦਾ ਵੀ ਪੈਸੇ ਨੂੰ ਕਮਾਉਣਾ। ਬਿਲਕੁਲ ਬਿਲਕੁਲ ਠੀਕ ਆ ਜੀ, ਅਤੇ ਪੱਕੀ ਸਾਨੂੰ ਦੇਖੋ ਕਈ ਗੱਲਾਂ ਤੁਹਾਨੂੰ ਕਸਟਮਰ ਸਿਖਾ ਕੇ ਜਾਂਦਾ ਹੈਗਾ, ਕਸਟਮਰ ਨੇ ਡਿਮਾਂਡ ਕੀਤੀ ਜੀ, ਉਸ ਹਿਸਾਬ ਨਾਲ ਅਸੀਂ ਉਸ ਪਾਸੇ ਨੂੰ ਤੁਰ ਪਏ ਜੀ, ਅਤੇ ਫਿਰ ਡਿਮਾਂਡ ਸਮੇਂ ਦੇ ਅਨੁਸਾਰ ਵੱਧਦੀ ਗਈ, ਅਸੀਂ ਆਪਣਾ ਏਰੀਆ ਵਧਾਉਂਦੇ ਗਏ। ਬਿਲਕੁਲ, ਮੈਂ ਹੁਣ ਏਰੀਏ ਦੀ ਹੀ ਗੱਲ ਕਰਨ ਲੱਗਾ ਸੀ, ਛੋਟੇ ਪੱਧਰ ਤੋਂ ਸ਼ੁਰੂ ਕੀਤਾ ਸੀ ਅਤੇ 6 ਏਕੜ ਦੇ ਵਿੱਚ ਤੁਸੀਂ ਆਪਣਾ ਕੰਮ ਸੰਭਾਲ ਰਹੇ ਹੋ। 1 ਕਨਾਲ ਦੇ ਵਿੱਚ ਸ਼ੁਰੂ ਕੀਤਾ ਸੀ ਜੀ, ਹਾਂਜੀ ਹਾਂਜੀ, ਪਹਿਲਾਂ ਜਦੋਂ ਸਟਾਰਟਿੰਗ ਸੀ ਮੇਰੀ ਸਬਜ਼ੀਆਂ ਦੀ ਪਨੀਰ ਦੀ 1 ਕਨਾਲ ਤੋਂ ਸੀ ਜੀ, ਹਾਂਜੀ। ਹੁਣ ਅਸੀਂ ਇਸ ਵੇਲੇ 6 ਏਕੜ 'ਚ ਕਰ ਰਹੇ ਹਾਂ, ਸਿਰਫ ਵੈਜੀਟੇਬਲ ਨਰਸਰੀ ਦਾ ਕੰਮ ਜੀ। 6 ਏਕੜ ਦੇ ਵਿੱਚ ਪੂਰਾ ਸਿਰਫ ਸਬਜ਼ੀਆਂ ਦਾ ਹੀ ਕੰਮ ਕਰ ਰਹੇ ਹੋ? ਦੀ ਪਨੀਰੀ ਦਾ ਹੀ ਕੰਮ ਕਰ ਰਹੇ ਜੀ। ਜੀ ਗੱਲ ਕੀਤੀ ਜਾਵੇ ਸਬਜ਼ੀਆਂ ਦੀ, ਜਦੋਂ ਤੁਸੀਂ ਪਨੀਰੀ ਤਿਆਰ ਕਰਦੇ ਹੋ ਕੀ ਕੁਝ ਦੇਖਣਾ ਪੈਂਦਾ, ਸਾਵਧਾਨੀਆਂ ਕਿਹੜੀਆਂ ਕਿਹੜੀਆਂ ਰੱਖਣੀਆਂ ਪੈਂਦੀਆਂ ਨੇ, ਤੇ ਕਿਸ ਤਰ੍ਹਾਂ ਜਿਹੜਾ ਪਨੀਰੀ ਤਿਆਰ ਕੀਤੀ ਜਾਂਦੀ ਹੈ? ਦੇਖੋ ਪਹਿਲਾਂ ਤੁਹਾਡਾ ਸੋਇਲ ਦੇਖਣਾ ਪੈਂਦਾ, ਮਿੱਟੀ ਦੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਮਿੱਟੀ ਜ਼ਿਆਦਾ ਸਖਤ ਹੁੰਦੀ ਆ ਜਿਹਨੂੰ ਆਪਾਂ ਰੋਈ ਕਹਿ ਦਿੰਦੇ ਹਾਂ, ਉਹ 'ਚ ਵੀ ਪਨੀਰੀਆਂ ਤਿਆਰ ਕਰਨੀਆਂ ਬਹੁਤ ਔਖੀਆਂ ਹੈਗੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੇ ਪਾਣੀ ਦੇ ਸਾਧਨ ਕਿੱਦਾਂ, ਪਹਿਲਾਂ ਜਦੋਂ ਸਟਾਰਟਿੰਗ ਵਿੱਚ ਮੈਂ ਪਨੀਰੀਆਂ ਦੀ ਸਟਾਰਟਿੰਗ ਕੀਤੀ ਸੀ ਉਦੋਂ ਫਲੱਡ ਕਰਦੇ ਸੀ, ਪਨੀਰੀਆਂ ਬੀਜ ਕੇ ਫਲੱਡ ਕਰਨਾ ਸੀ, ਉਹਦੇ ਵਿੱਚ ਸਮਝ ਲਓ ਵੀ 50% ਹੀ ਸਾਡਾ ਲੋਸ ਹੋ ਜਾਂਦਾ ਸੀ, ਕਿਉਂਕਿ ਬੀਜ ਅੱਜ ਕੱਲ੍ਹ ਹੈਗੇ ਬਹੁਤ ਕੋਸਟਲੀ, ਕੋਈ 30,000 ਨੂੰ ਕਿਲੋ, ਕੋਈ 50,000 ਨੂੰ, ਕੋਈ 60 ਨੂੰ, ਕੋਈ 70 ਨੂੰ, ਕੋਈ ਪਲੱਸ 1 ਲੱਖ ਤੋਂ ਵੀ ਪਲੱਸ ਹੈਗੇ ਆ, ਠੀਕ ਹੈ ਜੀ। ਆ ਕੇ ਦੇਖਿਆ ਵੀ ਇਹ ਆਪਾਂ ਪ੍ਰੋਫਿਟ ਦੀ ਬਜਾਏ ਇਹ ਤਾਂ ਆਪਾਂ ਜੋ ਆਪਾਂ ਲਾਗਤ ਕਰਦੇ ਹਾਂ ਉਹ ਵੀ ਪੈਸੇ ਨਹੀਂ ਪੂਰੇ ਹੋ ਰਹੇ। ਫਿਰ ਆਪਾਂ ਡਾਕਟਰ ਲਪਿੰਦਰ ਜੀ ਦਾ ਸਾਡੇ ਜਲੰਧਰ ਤੋਂ ਆ ਜੀ, ਇਹ ਜਲ ਵਿਭਾਗ ਮਹਿਕਮੇ ਦੇ ਵਿੱਚ, ਉਹਨਾਂ ਨਾਲ ਰਾਬਤਾ ਕੀਤਾ ਜੀ, ਉਹਨਾਂ ਨੇ ਫਿਰ ਮੈਨੂੰ ਸਾਰਾ ਸਬਸਿਡੀ 'ਤੇ ਡ੍ਰਿਪ ਇਰੀਗੇਸ਼ਨ ਕਰਕੇ ਦਿੱਤਾ ਜੀ ਸਾਰਾ ਉਹਨਾਂ ਨੇ। ਫਿਰ ਉਹਨਾਂ 'ਚ ਤਾਂ ਮੰਨ ਲਓ ਆਪਣਾ ਸਿਰਫ ਲੋਸ ਇੱਕ ਪਾਣੀ ਦੀ ਬਚਤ ਹੁੰਦੀ ਆ, ਉਹਨਾਂ ਦਾ ਲੋਸ ਵੀ ਆਪਣਾ ਬਹੁਤ ਘੱਟ ਗਿਆ। ਜ਼ਰੂਰਤ ਮੁਤਾਬਕ ਆਪਾਂ ਪਾਣੀ ਦੇਣਾ, ਕਿਉਂਕਿ ਜ਼ਿਆਦਾ ਮਿੱਟੀ ਨੂੰ ਗਿੱਲੀ ਕਰਨ ਦੀ ਤਾਂ ਲੋੜ ਨਹੀਂ, ਬੂਟੇ ਨੂੰ ਹਲਕੀ ਜਿਹੀ ਨਮੀ ਬਣਾ ਕੇ ਉਹਦੀ ਲੋੜ ਅਨੁਸਾਰ ਨਮੀ ਬਣਾ ਕੇ ਰੱਖਣੀ ਜੀ, ਅਤੇ ਡਾਕਟਰ ਲਪਿੰਦਰ ਜੀ ਨੇ ਵੀ ਆਪਣਾ ਬੜਾ ਸਹਿਯੋਗ ਦਿੱਤਾ ਜੀ। ਜੀ ਸਟਾਰਟਿੰਗ ਦੇ ਵਿੱਚ ਖੁੱਲ੍ਹੇ ਪਾਣੀ ਦੀ ਵਰਤੋਂ ਕੀਤੀ, ਉਹਦੇ ਨਾਲ ਰੋਸ ਵੀ ਬਥੇਰਾ ਹੋਇਆ, ਅਤੇ ਉਸ ਤੋਂ ਬਾਅਦ ਕਿਸ ਤਰੀਕੇ ਪਾਣੀ ਦੀ ਬਚਤ ਕੀਤੀ ਅਤੇ ਕਿਸ ਤਰੀਕੇ ਦੇ ਨਾਲ ਪਾਣੀ ਦੇਣਾ ਸ਼ੁਰੂ ਕੀਤਾ? ਫਿਰ ਥੋੜ੍ਹਾ ਵਿਸਥਾਰ ਦੇ ਨਾਲ ਦੱਸੋ। ਠੀਕ ਹੈ ਸਰ, ਇਸ ਤਰ੍ਹਾਂ ਸੀ, ਆਪਣੀ ਕੀ ਪ੍ਰੋਬਲਮ ਹੈ ਜੀ, ਪਾਣੀ ਦੀ, ਪਾਣੀ ਹੁਣ ਹਰੇਕ ਸਾਲ ਥੱਲੇ ਨੂੰ ਜਾ ਰਿਹਾ, ਉੱਪਰ ਆਉਣ ਦੀ ਬਜਾਏ ਥੱਲੇ ਨੂੰ ਜਾ ਰਿਹਾ। ਉਸ ਤੋਂ ਆ ਕੇ ਬਾਅਦ ਦੇ ਵਿੱਚ ਮੈਂ ਕੀ ਕੀਤਾ ਜੀ, ਜਦੋਂ ਦੇਖਿਆ ਵੀ ਪਨੀਰੀ ਆਪਾਂ ਬੜੇ ਕੋਸਟਲੀ ਬੀਜ ਪਾਇਆ, ਹੁਣ 6 ਏਕੜ ਦੇ ਵਿੱਚ ਬੀਜ ਬੜੇ ਕੋਸਟਲੀ ਪੈ ਜਾਂਦੇ ਆ ਜੀ, ਬੜੀ ਲਾਗਤ ਹੋ ਜਾਂਦੀ ਆ ਜੀ। ਮੰਨ ਲਓ ਆਪਣਾ ਬੋਰ ਖਰਾਬ ਹੋ ਜਾਵੇ, ਫਿਰ ਆਪਾਂ ਪਾਣੀ ਕਿੱਥੋਂ ਦੇਣਾ ਜੀ? ਫਿਰ ਪਾਣੀ ਸਟੋਰ ਕਰਨ ਲਈ ਮੈਂ ਇੱਕ ਟੈਂਕ ਬਣਾਇਆ 80,000 ਲੀਟਰ ਦਾ, ਇਹ ਵਾਲਾ ਹਾਂਜੀ, 80,000 ਲੀਟਰ ਦਾ ਟੈਂਕ ਬਣਾਇਆ ਜੀ, ਇਹ 'ਚ 80,000 ਲੀਟਰ ਪਾਣੀ ਸਟੋਰ ਹੁੰਦਾ ਜੀ। ਮੰਨ ਲਓ ਤੁਹਾਡਾ ਕਿਤੇ ਬੋਰ 1 ਦਿਨ ਲਈ ਖਰਾਬ ਹੋ ਜਾਵੇ ਜਾਂ 2 ਦਿਨ ਲਈ ਖਰਾਬ ਹੋ ਜਾਵੇ, ਤੁਹਾਡੇ 2-3 ਦਿਨ ਤੁਹਾਡੇ ਕੋਲ ਹੈਗੇ ਆ, ਪਾਣੀ ਸਟੋਰ ਸਾਡੇ ਕੋਲ ਹੈਗਾ ਆ, ਠੀਕ ਹੈ ਜੀ। ਇਹ ਸਿਸਟਮ ਜੀ ਪਹਿਲਾਂ ਕੀਤਾ ਜੀ, ਹਾਂਜੀ ਜੀ। ਇਹਦੇ ਨਾਲ ਮਤਲਬ ਪਾਣੀ ਸਟੋਰ ਰਹਿੰਦਾ ਆ, ਅਤੇ ਜਿਹੜੀਆਂ ਪਾਈਪਾਂ ਆਪਾਂ ਦੇਖ ਰਹੇ ਹਾਂ ਇਹ ਸਾਰਾ ਪੂਰਾ ਪਾਣੀ ਦਾ ਹੀ ਹੈ? ਇਹ ਸਾਰਾ ਹਾਂਜੀ ਪਾਣੀ ਦਾ ਸਿਸਟਮ ਹੈ ਜੀ, ਸਾਰਾ ਇਹ ਫੁਹਾਰਾ ਸਿਸਟਮ ਕਹਿੰਦੇ ਆਪਾਂ ਪੰਜਾਬੀ 'ਚ ਨੂੰ, ਫੁਹਾਰਾ ਸਿਸਟਮ ਕਹਿ ਸਕਦੇ ਹਾਂ ਜੀ। ਇਹ ਪਾਣੀ ਉੱਪਰੋਂ ਫੁਹਾਰੇ ਚੱਲਦੇ, ਚਲੋ ਮੋਟਰ ਚਲਾਉਂਦੇ ਹਾਂ ਅਸੀਂ, ਇਹ ਫੁਹਾਰੇ ਚੱਲਦੇ ਆ, ਅਤੇ ਅੱਛਾ ਇਹਦੇ ਵਿੱਚ 80,000 ਲੀਟਰ ਪਾਣੀ ਸਟੋਰ ਹੁੰਦਾ ਜੀ, ਅਤੇ ਜੇ ਇਹ ਯੂਜ਼ ਕਰਨ ਹੋਵੇ ਤਾਂ ਕਿੰਨੇ ਕੁ ਦਿਨ ਇਹਨਾਂ ਨਿਕਲਦੇ ਨੇ? ਦੇਖੋ ਜੀ, ਦੇਖੋ ਹੁਣ 6 ਏਕੜ ਇੱਕੋ ਟਾਈਮ ਤਾਂ ਪਾਣੀ ਨਹੀਂ, 6 ਏਕੜ ਨੂੰ ਦੇਣਾ ਹੈਗਾ, ਮੰਨ ਲਓ 1 ਏਕੜ ਨੂੰ ਪਾਣੀ ਦੇਣਾ ਹੈਗਾ, ਅੱਜ ਦੇਣਾ ਹੈਗਾ, ਦੂਜੇ 1 ਏਕੜ ਨੂੰ ਕੱਲ੍ਹ ਨੂੰ ਦੇਣਾ, ਪਰਸੋਂ ਤੀਜੇ ਨੂੰ ਦੇਣਾ, ਚੌਥੇ ਨੂੰ, ਸਾਢੇ ਤਿੰਨ
ਦੋ ਤਿੰਨ ਦਿਨ ਲੱਗ ਜਾਂਦੇ ਆ ਜੀ, ਦੋ ਤਿੰਨ ਦਿਨ ਆਰਾਮ ਨਾਲ ਨਿਕਲ ਜਾਂਦੇ ਨੇ, ਕਿਉਂਕਿ ਸਾਰਾ ਦਿਨ ਤਾਂ ਚੱਲਣਾ ਨਹੀਂ ਹੁੰਦਾ, ਲੋੜ ਮੁਤਾਬਕ ਅੱਧਾ ਘੰਟਾ ਪੌਣਾ ਘੰਟਾ ਲੋੜ ਮੁਤਾਬਕ ਹੀ ਚੱਲਣਾ ਹੁੰਦਾ ਜੀ। ਜੀ ਆਮ ਆਪਾਂ ਦੇਖਦੇ ਹਾਂ ਕਈ ਲੋਕ ਨਰਸਰੀਆਂ ਵਗੈਰਾ ਜਾਂ ਆਪਾਂ ਘਰ ਵਿੱਚ ਜਾਂ ਹੋਰ ਖੇਤਾਂ ਦੇ ਵਿੱਚ ਆਪਾਂ ਆਮ ਕੰਮ ਕਰਦੇ ਹਾਂ ਜਾਂ ਸਬਜ਼ੀਆਂ ਬੀਜਦੇ ਹਾਂ, ਉੱਥੇ ਪਾਣੀ ਆਪਾਂ ਦੇਖਦੇ ਕਿ ਖੁੱਲ੍ਹੇ ਤਰੀਕੇ ਦੇ ਨਾਲ ਵਰਤਿਆ ਜਾਂਦਾ, ਉਹ ਸਹੀ ਹੁੰਦਾ ਜਾਂ ਗਲਤ ਹੁੰਦਾ? ਦੇਖੋ ਜੀ ਹੁਣ ਪਾਣੀ ਦੀ ਆਪਾਂ ਦੇਖਦੇ ਪਾਣੀ ਦੀ ਘਾਟ ਨੂੰ ਦੇਖਦੇ ਹੋਏ ਵੀ ਪਾਣੀ ਦੀ ਬੜੀ ਸ਼ੋਰਟੇਜ ਆ ਰਹੀ ਆ, ਅਤੇ ਫਲੱਡ ਤੋਂ ਤਾਂ ਸਾਨੂੰ ਪਰਹੇਜ਼ ਹੀ ਕਰਨਾ ਚਾਹੀਦਾ। ਤੁਪਕਾ ਸਿੰਜਾਈ ਫੁਹਾਰਾ ਵੱਲ ਸਾਨੂੰ ਇਸ ਇਹ ਅੱਜ ਨਹੀਂ ਤਾਂ ਕੋਈ 5 ਸਾਲ ਬਾਅਦ ਸਾਨੂੰ ਆਉਣਾ ਹੀ ਪੈਣਾ ਹੈਗਾ, ਜੋ ਪਾਣੀ ਦੀ ਕਿੱਲਤ ਆ ਰਹੀ ਹੈ ਜੀ ਉਹਨੂੰ ਦੇਖਦੇ ਹੋਏ। ਬਿਲਕੁਲ। ਅਤੇ ਜੇਕਰ ਜੋ ਵੀ ਕਿਸਾਨ ਜਾਂ ਇਹ ਮੇਰਾ ਵੀਰ ਭਰਾ ਕਿਚਨ ਗਾਰਡਨ ਦੇ ਵਿੱਚ ਜੇ ਫੁਹਾਰਾ ਸਿਸਟਮ ਜਾਂ ਤੁਪਕਾ ਸਿੰਜਾਈ ਕਰ ਸਕਦਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ ਜੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਬੀਜਾਂ ਦੀ। ਜਦੋਂ ਪਨੀਰੀ ਤਿਆਰ ਕਰਦੇ ਹੋ, ਮੌਸਮ ਜਿੱਦਾਂ ਸਰਦੀ ਹੁਣ ਲੰਘ ਕੇ ਗਈ ਹੈ ਅਤੇ ਗਰਮੀ ਆ ਰਹੀ ਹੈ, ਜਦੋਂ ਹੁਣ ਮੌਸਮ ਬਦਲਦਾ ਹੈ, ਬਦਲਦੇ ਮੌਸਮ ਦੇ ਵਿੱਚ ਵੀ ਧਿਆਨ ਰੱਖਣਾ ਪੈਂਦਾ ਪਾਣੀ ਦਾ ਜਾਂ ਨਮੀ ਦਾ, ਜਾਂ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਦੇਖਭਾਲ ਕਿਸ ਤਰ੍ਹਾਂ ਉਸ ਮੌਸਮ ਦੇ ਹਿਸਾਬ ਦੇ ਨਾਲ ਕੀਤੀ ਜਾਂਦੀ ਹੈ? ਪਹਿਲੀ ਗੱਲ ਤਾਂ ਇਹ ਹੈ ਜੀ, ਆਪਾਂ ਬੀਜਾਂ ਦੀ ਗੱਲ ਕਰਦੇ ਹਾਂ, ਮੌਸਮ ਦੇ ਹਿਸਾਬ ਦੇ ਨਾਲ ਸੀਡ ਵੀ ਬਦਲਦੇ ਹੈਗੇ ਆ। ਕੋਈ ਸੀਡ 15 ਦਿਨ ਬਾਅਦ ਚੇਂਜ ਹੁੰਦਾ, ਕੋਈ 20 ਦਿਨ ਬਾਅਦ ਹੁੰਦਾ, ਕੋਈ ਮਹੀਨੇ ਬਾਅਦ ਹੁੰਦਾ, ਉਸ ਹਿਸਾਬ ਨਾਲ ਸਾਨੂੰ ਇਹਦੀ ਮੌਸਮ ਦੇ ਹਿਸਾਬ ਮੁੱਖ ਰੱਖਦੇ ਹੋਏ ਸਾਨੂੰ ਸੀਡਾਂ ਦਾ ਹਰ ਕੰਮ, ਜਿਹੜਾ ਪਾਣੀ ਹੋ ਗਿਆ ਜਾਂ ਕੋਈ ਬੀਜ ਹੋ ਗਿਆ, ਮੌਸਮ ਦੇ ਹਿਸਾਬ ਦੇ ਨਾਲ ਦੇਖਣਾ ਪੈਂਦਾ ਆ। ਜੇ ਗੱਲ ਕੀਤੀ ਜਾਵੇ ਸਿਖਲਾਈ ਦੀ, ਆਪਾਂ ਕਿਉਂਕਿ ਕੋਈ ਵੀ ਕੰਮ ਕਰਦੇ ਹਾਂ ਤਾਂ ਸਾਨੂੰ ਸਿੱਖਣਾ ਜ਼ਰੂਰ ਪੈਂਦਾ। ਸੋ ਐਡੇ ਵੱਡੇ ਪੱਧਰ 'ਤੇ ਅੱਜ ਤੁਸੀਂ ਕੰਮ ਕਰ ਰਹੇ ਹੋ, ਪੰਜਾਬ ਦੇ ਵੱਡੇ ਕਿਸਾਨਾਂ ਦੇ ਵਿੱਚ ਤੁਹਾਡਾ ਨਾਮ ਹੋਣਾ, 2016 ਦੇ ਵਿੱਚ ਤੁਹਾਨੂੰ ਅਵਾਰਡ ਵੀ ਮਿਲਿਆ, ਉਸ ਬਾਰੇ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਇਹ ਜਾਣਨਾ ਚਾਹੁੰਦੇ ਹਾਂ ਕਿ ਸਿਖਲਾਈ ਵੀ ਲਈ ਸੀਗੀ ਇਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਪੰਜਾਬ ਆ ਕੇ? ਦੇਖੋ ਤੁਸੀਂ ਕਿੰਨਾ ਵੀ ਭਾਵਾਂ ਪਹਿਲਾਂ ਸਿੱਖੇ ਹੋਏ, ਚਾਹੇ ਤੁਸੀਂ ਵਿਦੇਸ਼ 'ਚ ਸਿੱਖੇ ਹੋਏ, ਚਾਹੇ ਤੁਸੀਂ ਇੱਥੇ ਹੋ, ਸਿਖਲਾਈ ਤਾਂ ਸਿੱਖਦੇ ਹੀ ਰਹਿਣਾ ਚਾਹੀਦਾ ਹੈਗਾ ਜੀ। ਮੈਂ ਪੰਜਾਬ ਯੂਨੀਵਰਸਿਟੀ ਲੁਧਿਆਣਾ ਤੋਂ ਸਿਖਲਾਈ ਲਈ 1 ਮਹੀਨੇ ਦੀ, ਉਸ ਤੋਂ ਬਾਅਦ ਮੈਂ ਕਰਤਾਰਪੁਰ ਇੰਡੋ ਇਜ਼ਰਾਈਲ ਵਾਲੇ ਦੇ ਉੱਥੇ ਵੀ 1 ਹਫ਼ਤੇ ਦਾ ਕੋਰਸ ਕੀਤਾ ਜੀ। ਅਤੇ ਅੱਜ ਵੀ ਗਾਂ ਤੋਂ ਕੁਛ ਨਵੀਂ ਤਕਨੀਕ ਸਿੱਖਣ ਦਾ ਮੌਕਾ ਮਿਲੇ ਤਾਂ ਹੀ ਆਪਾਂ ਉਹਨੂੰ, ਮਤਲਬ ਹਰ ਰੋਜ਼ ਕੁਛ ਨਾ ਕੁਛ ਨਵਾਂ ਬੰਦਾ, ਬਿਲਕੁਲ ਬਿਲਕੁਲ ਜੀ, ਹਰ ਰੋਜ਼ ਬੰਦਾ ਇਸ ਲਾਈਨ 'ਚ ਸਿੱਖਦਾ ਹੀ ਹੈਗਾ, ਕੁਛ ਨਵਾਂ ਕਰਨ ਦੀ ਇੱਛਾ, ਨਵਾਂ ਕਰਨ ਦੀ ਤਾਂਘ ਰੱਖਦਾ, ਜੇ ਨਵਾਂ ਕਰਨ ਦੀ ਤਾਂਘ ਰੱਖਣੀ ਸਾਨੂੰ ਸਿੱਖਣਾ ਵੀ ਬਹੁਤ ਜ਼ਰੂਰੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਅਵਾਰਡ ਦੀ, 2016 ਦੇ ਵਿੱਚ ਤੁਹਾਨੂੰ ਅਵਾਰਡ ਮਿਲਿਆ ਸੀ, ਉਹ ਕਿਹੜਾ ਅਵਾਰਡ ਸੀਗਾ, ਕਿਸ ਅਵਾਰਡ ਦੇ ਨਾਲ ਤੁਹਾਨੂੰ ਸਨਮਾਨਿਤ ਕੀਤਾ ਗਿਆ ਸੀ? 2016 ਦੇ ਵਿੱਚ ਮੈਨੂੰ ਪ੍ਰਵਾਸੀ ਭਾਰਤੀ ਅਵਾਰਡ ਦਿੱਤਾ ਗਿਆ। 2016 ਦੇ ਵਿੱਚ ਮੈਨੂੰ ਬਕਾਇਦਾ ਯੂਨੀਵਰਸਿਟੀ ਤੋਂ ਟੀਮ ਆਈ, ਉਹਨਾਂ ਨੇ ਆ ਕੇ ਮੇਰਾ ਕੰਮ ਦੇਖਿਆ, ਮੇਰਾ ਪੂਰਾ ਸੈਟਅਪ ਦੇਖਿਆ ਜੀ, ਉਸ ਤੋਂ ਬਾਅਦ ਮੈਨੂੰ ਸਿਲੈਕਟ ਕੀਤਾ, ਉਸ ਤੋਂ ਬਾਅਦ ਮੈਨੂੰ ਲੈਟਰ ਆਇਆ ਸੀ ਵੀ ਤੁਹਾਨੂੰ ਇਸ ਅਵਾਰਡ ਵਾਸਤੇ ਅਸੀਂ ਸਿਲੈਕਟ ਕਰ ਲਿਆ, ਤੁਸੀਂ ਮੇਲੇ 'ਤੇ ਆ ਕੇ ਆਪਣਾ ਅਵਾਰਡ ਲੈ ਕੇ ਜਾਓ ਜੀ। ਬੜਾ ਮਾਣ ਮਹਿਸੂਸ ਹੋਇਆ ਜੀ। ਬਿਲਕੁਲ ਜੀ, ਪੰਜਾਬੀਆਂ ਲਈ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਸੀਗੀ। ਅਤੇ ਹੁਣ ਗੱਲ ਕਰਦੇ ਹਾਂ ਫਰਕ ਦੀ, ਇੱਕ ਪਾਸੇ ਤੁਸੀਂ ਵਿਦੇਸ਼ ਦੇ ਵਿੱਚ ਖੇਤੀ ਕੀਤੀ, ਇਹੀ ਕੰਮ ਕੀਤਾ, ਇੱਕ ਪਾਸੇ ਤੁਸੀਂ ਪੰਜਾਬ ਦੇ ਵਿੱਚ ਕਰ ਰਹੇ ਹੋ, ਦੋਵਾਂ ਦੇ ਵਿੱਚ ਫਰਕ ਕਿੰਨਾ ਕੁ? ਦੇਖਿਆ ਜਾਵੇ ਤਾਂ ਜੀ, ਉੱਥੇ ਟੈਕਨੋਲੋਜੀ ਸਾਡੇ ਨਾਲ ਬਹੁਤ ਜ਼ਿਆਦਾ ਅੱਗੇ ਆ, ਸਾਡੇ ਨਾਲ ਅੱਗੇ ਸੋਚ ਵਾਲੇ ਆ ਬੰਦੇ, ਹੈ ਨਾ ਉਹ, ਅਤੇ ਫਰਕ ਤਾਂ ਹੈਗਾ ਹੀ ਆ ਜੀ, ਫਰਕ ਤਾਂ ਇਸ ਚੀਜ਼ ਨੂੰ ਤਾਂ ਆਪਾਂ ਨਾ ਨਹੀਂ ਕਰ ਸਕਦੇ ਹੈਗੇ, ਫਰਕ ਤਾਂ ਹੈਗਾ। ਚਲੋ ਆਪਾਂ ਉੱਥੋਂ ਸਿੱਖ ਕੇ ਆ ਕੇ ਇੱਥੇ ਆਪਣੇ ਕੰਟਰੀ ਆ ਕੇ ਕਰਨ ਦੀ ਕੋਸ਼ਿਸ਼ ਕੀਤੀ ਆ, ਅਤੇ ਇੱਥੇ ਵੀ ਸਾਨੂੰ ਬਹੁਤ ਕੁਛ ਸਿੱਖਣ ਮਿਲਿਆ ਹੈਗਾ, ਇਹ ਨਹੀਂ ਹੈਗਾ ਵੀ ਸਾਰਾ ਕੁਛ ਸਿੱਖਣ ਨੂੰ ਉੱਥੇ ਆ, ਇੱਥੇ ਵੀ ਬਹੁਤ ਕੁਛ ਸਿੱਖਣ ਨੂੰ ਹੈਗਾ। ਅਤੇ ਉਹ ਟੈਕਨੋਲੋਜੀ ਜਿਹੜੀ ਆ ਪੰਜਾਬ ਦੇ ਵਿੱਚ ਹੌਲੀ ਹੌਲੀ ਆ ਰਹੀ ਆ ਜਾਂ ਆ ਗਈ ਆ ਜਾਂ ਕਿਸ ਤਰੀਕੇ? ਦੇਖੋ ਜੀ ਹੁਣ ਇਸ ਤਰ੍ਹਾਂ, ਦੇਖੋ ਪੰਜਾਬ ਦੇ ਵਿੱਚ ਹਰੇਕ ਘਰ ਦੇ ਵਿੱਚੋਂ ਕੋਈ ਨਾ ਕੋਈ ਮੈਂਬਰ ਬਾਹਰ ਗਿਆ ਆ, ਜਦੋਂ ਬਾਹਰ ਗਿਆ ਅਤੇ ਉਹਨਾਂ ਦੇ ਮਾਤਾ ਪਿਤਾ ਬਜ਼ੁਰਗ ਵੀ ਬਾਹਰ ਫੋਰਨ ਦਾ ਗੇੜਾ ਤਾਂ ਸਾਲ 'ਚ 1-2 ਵਾਰੀ ਲਾ ਕੇ ਆਉਂਦੇ ਹੈਗੇ, ਅਤੇ ਇਨਸਾਨ ਜਦੋਂ ਜਾਂਦਾ ਆ ਕੁਛ ਨਾ ਕੁਛ ਨਵਾਂ ਦੇਖਦਾ ਆ, ਨਵਾਂ ਦੇਖ ਕੇ ਫਿਰ ਆ ਕੇ ਇੱਥੇ ਕਰਨ ਦੀ ਕੋਸ਼ਿਸ਼ ਵੀ ਕਰਦਾ ਹੈ ਜੀ। ਜੀ ਤੁਸੀਂ ਵੀ ਇਸੇ ਤਰ੍ਹਾਂ ਕੀਤੀ, ਇੱਥੇ ਆ ਕੇ ਨਵਾਂ ਕੁਛ ਕਰਨ ਦੀ ਕੋਸ਼ਿਸ਼ ਕੀਤੀ, ਅਤੇ ਲੋਕਾਂ ਦੇ ਵੱਲੋਂ ਅਤੇ ਬਾਕੀਆਂ ਵੱਲੋਂ ਭਰਮਾ ਹੁੰਗਾਰਾ ਮਿਲ ਰਿਹਾ। ਜੇ ਗੱਲ ਕੀਤੀ ਜਾਵੇ ਤੁਹਾਡੀ ਸਬਜ਼ੀਆਂ ਦੀ ਪਨੀਰੀ ਦੀ, ਪੰਜਾਬ ਭਰ ਦੇ ਵਿੱਚੋਂ ਤਾਂ ਲੋਕ ਆਉਂਦੇ ਆ, ਹਿੰਦੁਸਤਾਨ ਦੇ ਵਿੱਚ ਕਿਹੜੇ ਕਿਹੜੇ ਕੋਨੇ ਦੇ ਵਿੱਚੋਂ ਤੁਹਾਡੀ ਪਨੀਰੀ ਜਾਂਦੀ ਹੈ? ਸਰ ਜੀ ਗੱਲ ਕਰਦੇ ਹਾਂ ਹੁੰਗਾਰੇ ਦੀ, ਹੈ ਨਾ, ਹੁੰਗਾਰਾ ਤਾਂ ਹੀ ਮਿਲਦਾ ਹੈਗਾ ਜੇਕਰ ਤੁਸੀਂ ਚੰਗਾ ਕਸਟਮਰ ਨੂੰ ਦਿੰਦੇ ਹੋਵੋ ਜੀ। ਠੀਕ ਆ ਜੀ, ਅਸੀਂ ਚੰਗੇ ਬੀਜ ਲਾਉਂਦੇ ਹੈਗੇ ਹਾਂ, ਉਹਨਾਂ ਦੇ ਕਸਟਮਰ ਨੂੰ ਰਿਜ਼ਲਟ ਚੰਗੇ ਮਿਲਦੇ ਆ, ਉਹ ਸਾਡੀ ਐਡ ਖੁਦ ਆਪ ਕਰਦਾ, ਸਾਨੂੰ ਐਡ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਠੀਕ ਆ ਜੀ, ਕਿਉਂਕਿ ਕਸਟਮਰ ਦੇ ਘਰ ਦੇ ਵਿੱਚ ਜਦੋਂ ਪਹਿਲਾਂ ਵੀ ਕਹਿੰਦੇ ਸੀ ਸਬਜ਼ੀਆਂ ਲਾਉਂਦੇ ਸੀ, ਮੈਂ ਪਹਿਲਾਂ ਸਟਾਰਟਿੰਗ ਵਿੱਚ ਗੱਲ ਕੀਤੀ ਵੀ ਸਬਜ਼ੀਆਂ ਲਗਾਉਂਦੇ ਸੀ, ਅਸੀਂ ਮਿਹਨਤ ਵੀ ਕਰਦੇ ਸੀ, ਜਿੰਨੀ ਅਸੀਂ ਫਲ ਦੀ ਇੱਛਾ ਰੱਖਦੇ ਸੀ ਉਨਾ ਫਲ ਸਾਨੂੰ ਨਹੀਂ ਮਿਲਦਾ ਸੀ, ਅਤੇ ਹੁਣ ਉਹਨਾਂ ਨੂੰ ਸੀਡ ਵਧੀਆ ਮਿਲਦੇ ਆ ਜੀ, ਉਹਨਾਂ ਦੇ ਕਿਚਨ ਦੇ ਵਿੱਚ ਸਬਜ਼ੀਆਂ ਸਦਾ ਪਈਆਂ ਰਹਿੰਦੀਆਂ, ਅਤੇ ਉਹ ਜਦੋਂ ਸਬਜ਼ੀਆਂ ਦੇਖਦੇ ਤਾਂ ਸਾਨੂੰ ਵੀ ਯਾਦ ਕਰਦੇ ਆ ਜੀ। ਠੀਕ ਆ ਜੀ ਜੀ, ਹਾਂਜੀ। ਅਤੇ ਹੁਣ ਗੱਲ ਕਰਦੇ ਖਾਦ ਦੀ, ਖਾਦ ਕਿਹੜੀ ਯੂਜ਼ ਕਰਦੇ ਹੋ? ਅਕਸਰ ਆਪਾਂ ਦੇਖਦੇ ਹਾਂ ਕਿ ਬਾਹਰ ਜਿਹੜੀ ਕੋਈ ਵੀ ਸਬਜ਼ੀ ਮਿਲਦੀ ਆ ਆਪਾਂ ਰੈਡੀਮੇਡ ਖਰੀਦਦੇ ਹਾਂ, ਤਾਂ ਅਕਸਰ ਆਪਾਂ ਦੇਖਦੇ ਹਾਂ ਕਿ ਇਹ ਕਹਿ ਸਕਦੇ ਹਾਂ ਕਿ ਟੀਕੇ ਵਗੈਰਾ ਲੱਗੇ ਹੁੰਦੇ ਨੇ, ਉਹ ਸਬਜ਼ੀਆਂ ਹੁੰਦੀਆਂ ਨੇ ਜੋ
खाद कि यूज करते हो? देखो ये जी असं छोटे प्लांट तैयार करते हैं छोटे है ना, इन्हों ज्यादा मात्रा में खाद की लोड़ नहीं होंगी हैगी। बूटे की रिक्वायरमेंट के हिसाब से होंगे भी बूटा पीला पै गया उन्होंने की देना आ, बूटे का बूटे के कलर से डिपेंड करता, सानू पहचान करनी पैंदी आ भी किहड़े तत् की कमी आ, किहड़ा बूटा मंगता, वह सानू बूटे नू समझना पैंदा जी। बूटे नू समझ के ही उन्हूं उस मुताबक स्प्रे दे रूप च सानू खाद देनी पैंदी आ जी। हाँ जी जी, तो देख सकते कि बहुत बड़े पद्धर से तुसी कर रहे हो। अच्छा जी, आप अत्र पैल वगैरह देख रहे हैं, मोम जम जिन्हों आप कह दिए पोलीथिन, यह किस वास्ते यूज़ होंगे? देखो जी जो सर्दी आँदी आ जो कोहरा पैंदा अपने है ना, यह सर्दी तो बचाने वास्ते ही असं इनू कवर करते हैं जी। ठीक है, इन सनलाइट भी लगाने है, जो ठंड ज्यादा हो जाती है रात वेले असं इन कवर कर देने जी, बाकी कोहरे तो भी यह बचा है जी। जी कोहरे तो बचाने वास्ते खास कर। अच्छा एक तुम इतने सुपर मार्केट भी बनाई है, बाहर के सिस्टम वागू चीज़ बनाई है कि शॉपिंग तरह आप कह दिए एक सुपर मार्केट है कि जोड़े किचन गार्डन वाले होंगे ने लोग जो अपने घर के सब्जियां बीजते हैं वो इतने आते हैं अपना बैग चकते हैं तो जोड़ा उन्होंने पौधा चाहिए होंगे जी पनीरी चाहिए होंगी आके लै जाने आप भी देखना चाहते हैं। वो इस तरह है जी, देखो जी कस्टमर पहला जो स्टार्टिंग आते हूँ मान लो भी कोई बंदा साढ़े को पांच चीज़ा लैन आया, मान लो मिर्च बैंगन ठीक है जी, लंबी की आ गोल की आ, वो बेचारा दो तीन चीज़ा तो लै जाता ही दो साढ़े को भुल जाए है ना, वो हूँ की आ जी वो साढ़े को आ मोहरे लगा सारे बोर्ड लगे तुम दिखा, हाँ नाम लिखे तुम दिखाने अंदर जी, वो अपनी चॉइस के हिसाब के नो चीज़ा उन्होंने दो पीस चाहिए दो चक लेंदा, चार पीस चाहिए वो चार चक लेंदा जी। अच्छा सोचा कि इस तरह की मार्केट भी बनाई जाए? देखो जी मैं तुम्हें पहला भी गल की जो तुम सिखा कस्टमर ही सिखा है, कस्टमर जिदा साढ़े को दसिया चीज़ा पांच चीज़ा लैन जाते हैं तीन लैके चल जाते ठीक है जी, तो अगली बार साढ़े कहते यार मैं तो पिछली बार आया से आ चीज़ा भुल ही गई हाँ, वो चीज़ में मुख देखते हुए असी फिर शुरू किया। क्या बात है, अच्छा प्रॉपर तुसी ऊपर लिखा आ हरे बैंगन अचारी मिर्च फली, अच्छा पूरा तुसी ला के रखा हुआ है तो ये सैटअप इदा बनाया जी, मान लो किसी वो घर के मैंबर दो या तीन आनू चौं बूटिया की लड़ है, एक साइड से चौं का सैट तैयार करता है, एक पसे अठ का सैट करता है, अठ वाला सैट वाला किस साइड से? हाँ जी इतने गां अलग अलग रखे है जी। ठीक है जी, और इदा सैट बना के रखे जी। अच्छा जिदा जो कस्टमर आ रहे थैले तो ये टोकरियां रखी हुई ने स्पैशल टोकरियां? हाँ जी जी टोकरियां बहुत वधिया तरीके नाल पूरा सैटअप किया है जी। अच्छा एक खास जिहड़ा हैगा किचन गार्डन वाले लोग ने जिहड़े घर विच अपनी सब्जियां बीजना, साडे भरा सारे जिहड़े किचन गार्डन दे घर दे विच थोड़े थोड़े बूटे लाउंदे आ जी, ये उन्हां वास्ते सैटअप सारा तैयार किया जी। अच्छा जी, हाँ जी इधर अंकल होणा नाल भी गलबात करते हैं। अच्छा अंकल जी जिहड़ी तुसीं पनीरी लैके जांदे हो वधिया रिजल्ट आ रहा? बहुत वधिया जी, एक इत्थे एक बनना जी पनीर तैयार होना और इलाके बहुत फायदा होया जी, हर एक बंदा अपने घर च वधिया सब्जी तैयार करके ऑर्गेनिक तरीके नाल कमाउंदा खांदा, बहुत वधिया चीज़ आ जी, असीं बड़े खुश हाँ क्योंकि जे गोभी लाने सब तो वधिया मिलती है, गंढे प्याज की पनीर हर चीज़ वधिया मिलती है। कितना समा हो गया तुहानूं इत्थे आउंदे नूं? तीन साल हो गया लगातार जी, ज्यों ज्यों जुड़े हैं वधी जाने गांह तो गांह वधाई जाने काम। अच्छा घर दे विच भी थां खुला कर लिया होणा? करी जाने जी क्योंकि हर हफ्ते पंद्रह दिन बूटे ले जांदे रहिंदा, यही रहिंदा मन शौक थां बण जाए बूटे लैके आईए, ते घर दीआं सब्जियां खा घर दीआं सब्जियां बहुत वधिया चीज़ है, बहुत वधिया हुंगारा मिले। इधर भी गलबात करके देखते हैं, सत श्रीकाल जी। सत श्रीकाल जी, सत श्रीकाल सर। कितना समा हो गया तुहानूं इत्थे आउंदे नूं? हुण तक तकरीबन पांच सात साल हो ही गए होणे जी। अच्छा ਜਦੋਂ ਕਦੀ ਖੁੱਲੀ ਹੋ ਉਦੋਂ ਕਦੀ ਆਪਾਂ ਸਮਾਨ ਇੱਥੇ ਖੜੀ ਨਾ ਜੁੜੇ ਹੋਏ? ਬਿਲਕੁਲ ਜੀ, ਸਾਡੇ ਖਾ ਰਿਜ਼ਲਟ ਵਧੀਆ ਆ ਰਿਹਾ? ਬਿਲਕੁਲ ਬਹੁਤ ਵਧੀਆ ਜੀ, ਰਿਜ਼ਲਟ ਤਾਂ ਬਹੁਤ ਵਧੀਆ, ਆਮ ਨਾਲੋਂ ਆਪਾਂ ਜੇ ਭੋਗ ਪਰੋਚ ਲਈਏ ਨਾ ਉਹ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ। ਇਲਾਕੇ ਨੂੰ ਕਿੰਨਾ ਕੁ ਫਾਇਦਾ ਹੋਇਆ ਇਹ ਚੀਜ਼ ਖੁੱਲਣ ਤੋਂ? ਸਾਨੂੰ ਤਾਂ 100% ਹੀ ਫਾਇਦਾ ਜੀ, 100% ਹੀ ਫਾਇਦਾ ਕਮਾਂਗੇ ਆਪਾਂ, ਇੱਥੇ ਇਲਾਕੇ ਨੂੰ ਬਹੁਤ ਦੂਰੋਂ ਦੂਰੋਂ ਲੈ ਕੇ ਲੰਘੇ ਤਾਂ ਜਾਂਦੇ, ਜਦੋਂ ਮੈਂ ਇੱਥੇ ਆਉਂਦਾ ਹੁੰਦਾ ਨਾ ਬਹੁਤ ਦੂਰੋਂ ਬੰਦੇ ਜਦੋਂ ਗੱਡੀਆਂ 'ਤੇ ਆਉਂਦੇ ਜਾਂ ਕੋਈ ਕਾਫੀ ਦੂਰੋਂ ਜਲੰਧਰ ਤੋਂ ਪਰਲੇ ਪਾਸੇ ਵੀ ਜਦੋਂ ਦੇਖਦੇ ਨਾ ਆਣ ਕੇ ਅਤੇ ਇੱਧਰ ਬੁੱਲੋਵਾਲ ਸਾਈਡ ਕਰਤਾਰਪੁਰ ਵੱਲੋਂ ਵੀ ਇੱਧਰੋਂ ਇੱਥੋਂ ਲੈ ਕੇ ਜਾਂਦੇ ਹੈਗੇ ਬੂਟੇ ਉਹ, ਇਸ ਕਰਕੇ ਵਧੀਆ ਇਹ ਪ੍ਰੋਡਕਸ਼ਨ ਵਧੀਆ ਹੁੰਦੀ ਹੈ, ਬੂਟੇ ਜਿਹੜੀ ਚੀਜ਼ ਆਪਾਂ ਬੀਜਦੇ ਹਾਂ ਵਧੀਆ ਹੁੰਦੀ ਤਾਂ ਲੋਕ ਖੜਦੇ ਆ, ਅਦਰਵਾਈਜ਼ ਜੇ ਨਹੀਂ ਵਧੀਆ ਹੋਊਗੀ ਤਾਂ ਖੜਨੀ ਨਹੀਂ ਹੈ ਉਹਨਾਂ ਨੇ, ਜੇਕਰ ਵਧੀਆ ਚੀਜ਼ ਹੈਗੀ ਆ ਤਾਂ ਲੈ ਕੇ ਜਾਣਗੇ ਨਾ ਉਹ, ਜੇਕਰ ਚੀਜ਼ ਹੋਊਗੀ ਨਹੀਂ ਵਧੀਆ ਉਹ ਨਾ ਕੋਈ ਫਸਲ ਆਪਣੀ ਪ੍ਰੋਡਕਸ਼ਨ ਨਾ ਵਧੀਆ ਹੋਊਗੀ ਤਾਂ ਉਹਨੇ ਖੜਨੀ ਨਹੀਂ ਹੈ। ਹੁਣ ਤੁਸੀਂ ਦੇਖੋ ਰਸ਼ ਕਿੰਨਾ, ਮੈਂ ਬਾਹਰ ਦੇਖ ਕੇ ਆਇਆ ਗੱਡੀਆਂ, ਮੈਂ ਕਿਹਾ ਮੇਰੀ ਖਰੇ ਬਾਰੀ ਨਹੀਂ ਆਉਣੀ ਕਿਉਂਕਿ ਮੈਂ ਉੱਪਰੋਂ ਖੜ ਜਾ ਕਈ ਵੇਲਾ ਜਾਣਾ ਸਮਾਨ, ਉਹ ਕਹਿੰਦੇ ਨਹੀਂ ਥੱਲੇ ਆ ਨੀਚੇ ਆ, ਇਸ ਕਰਕੇ ਵਧੀਆ ਤਾਂ ਦੇਖੋ ਰਸ਼ ਕਿੰਨਾ, ਨਹੀਂ ਤਾਂ ਤੁਸੀਂ ਹੋਰ ਕਿਤੇ ਹੋਵੇ ਤਾਂ ਰਸ਼ ਹੀ ਨਹੀਂ ਪੈਣਾ। ਅੱਛਾ ਮੈਂ ਇੱਕ ਚੀਜ਼ ਜਾਣਨੀ ਚਾਹੁੰਦਾ ਸੀਗਾ, ਬਾਹਰ ਜਦੋਂ ਆਪਾਂ ਆਫ ਦਾ ਰਿਕਾਰਡ ਗੱਲ ਕਰ ਰਹੇ ਸੀ ਤਾਂ ਇਹਦੇ ਵਿੱਚ ਕਿੱਦਾਂ
बूटा कढ़िया सी तो उहदे विच तुसीं दस रहे सीगे कि इहदे विच प्रोपर सब कुछ मिलावट हुंदी, हर चीज़ की हर चीज़ हुंदी आ, खाद हुंदी आ, इहनूं सिर्फ जाके बीजना हुंदा। थोड़ा कढ़ के दिखा सकदे इस तरह जी प्लांट आ साडा जी, अज्ज थोड़ा जिहा हल्का सा दवा लाणा इहनूं, दवा के इहदा बूटा कढ़ के जमीन 'च ला देणा तुसीं। इहदे विच सब कुछ हुंदा? हाँ सारा कुछ हुंदा इहदे विच, ते इह कुछ दिनां दी खुराक हुंदी आ, फिर उस तों बाद आपां नूं जमीन 'च लाउणे आ उहदे मुताबिक फिर आपां नूं। ते जदों आपां किसी जमीन 'च लाउणे आ जां मान लो अजकल लोक गमलिआं दे विच वी लाउण लग पए आ, ते उस तों बाद ਪਾਣੀ ਕਿੰਨਾ ਚਾਹੀਦਾ ਹੁੰਦਾ ਜਾਂ ਖਾਦ ਵਗੈਰਾ ਵੀ ਪਾਉਣੀ ਪੈਂਦੀ ਜਾਂ ਰੂੜੀ ਦੇ ਨਾਲ ਕੰਮ ਚੱਲ ਜਾਂਦਾ? ਪਹਿਲੀ ਗੱਲ ਤਾਂ ਇਹ ਆ ਵੀ ਬੂਟੇ ਦੇ ਮੁਤਾਬਕ ਗਮਲਾ ਲੱਗੂਗਾ ਜੀ। ਜੇ ਬੂਟਾ ਸਾਡਾ ਵੱਡਾ ਹੋਣਾ, ਗਮਲਾ ਅਸੀਂ ਛੋਟਾ ਲਾ ਲਿਆ, ਤੇ ਬੂਟੇ ਨੂੰ ਖੁਰਾਕ ਨਹੀਂ ਮਿਲਣੀ, ਬੂਟੇ ਨੇ ਫਿਰ ਫਲ ਆਪਾਂ ਨੂੰ ਦੇਣਾ ਨਹੀਂ। ਬੂਟੇ ਦੇ ਮੁਤਾਬਕ ਆਪਾਂ ਨੂੰ ਬੈਗ ਵੱਡਾ ਕਰਨਾ ਪਊਗਾ, ਉਹਦੇ ਵਿੱਚ ਤਾਂ ਅੱਜ ਕੱਲ੍ਹ ਗੰਡੋਇਆ ਖਾਦ ਮਿਲ ਜਾਂਦੀ ਆ, ਉਹਨੂੰ ਮਿਕਸ ਕਰਨਾ ਪਊਗਾ। ਬਾਕੀ ਮੈਂ ਤੁਹਾਨੂੰ ਦੱਸਿਆ ਬੂਟੇ ਦੀ ਰਿਕੁਆਇਰਮੈਂਟ, ਬੂਟੇ ਦੀ ਵੀ ਆਪਣੀ ਇੱਕ ਰਿਕੁਆਇਰਮੈਂਟ ਹੁੰਦੀ ਆ ਵੀ ਕਿਹੜੇ ਤੱਤਾਂ ਦੀ ਉਹਨੂੰ ਲੋੜ ਹੈਗੀ ਆ, ਉਹ ਸਾਨੂੰ ਉਹਦੀ ਪੂਰਤੀ ਕਰਨੀ ਚਾਹੀਦੀ ਆ। ਅਸੀਂ ਗਮਲੇ 'ਚ ਵੀ ਲੈ ਸਕਦੇ ਹਾਂ ਫਲ, ਪਰ ਉਹਦਾ ਸਾਈਜ਼ ਵੱਡਾ ਹੋਣਾ ਚਾਹੀਦਾ। ਤੁਸੀਂ ਵਿਦੇਸ਼ ਤੋਂ ਆ ਕੇ ਇਹ ਕੰਮ ਸ਼ੁਰੂ ਕੀਤਾ, ਤੁਹਾਡੇ ਵੱਲ ਦੇਖ ਕੇ ਹੋਰ ਲੋਕ ਵੀ ਤੁਹਾਡੇ ਨਾਲ ਜੁੜਨਾ ਚਾਹੁੰਦੇ ਇੱਥੇ ਆ ਕੇ ਕਿ ਅਸੀਂ ਵੀ ਇਸ ਤਰੀਕੇ ਦੇ ਨਾਲ ਬਾਹਰੋਂ ਆ ਕੇ ਇਹ ਚੀਜ਼ ਕਰਨਾ ਚਾਹੁੰਦੇ ਹਾਂ, ਕੋਈ ਫੋਨ ਕਾਲਾਂ ਆਉਂਦੀਆਂ ਨੇ, ਮੈਸੇਜ ਆਉਂਦੇ ਨੇ? ਹਾਂਜੀ ਸਰ ਬਿਲਕੁਲ ਜੀ ਬਿਲਕੁਲ, ਦੇਖੋ ਕਸਟਮਰ ਸਾਡੇ ਕੋਲ ਆਉਂਦੇ ਹੈਗੇ ਆ, ਸਾਡੇ ਤੋਂ ਜੇ ਕੋਈ ਵਿਦੇਸ਼ 'ਚ ਕੋਈ ਨਵੀਂ ਚੀਜ਼ ਆ ਕੇ ਦੇਖ ਕੇ ਆਉਂਦਾ, ਕੋਈ ਨਵੀਂ ਸਬਜ਼ੀ ਦੇਖ ਕੇ ਆਉਂਦਾ, ਉਹ ਸਾਨੂੰ ਦੱਸਦੇ ਆ ਵੀ ਤੁਸੀਂ ਆ ਕੇ ਹੈ ਨਾ ਵੀ ਇਸ ਨੂੰ ਵੀ ਤਿਆਰ ਕਰੋ। ਜਿੱਦਾਂ ਹੁਣ ਪਹਿਲਾਂ ਯਕੀਨੀ ਸੀ, ਯਕੀਨੀ ਦਾ ਨਹੀਂ ਪਤਾ ਸੀ ਕਿਸੇ ਨੂੰ ਹੈ ਨਾ, ਹੁਣ ਸਭ ਨੂੰ ਪਤਾ ਲੱਗਦਾ, ਹੁਣ ਹਰੇਕ ਬੰਦਾ ਸਾਡੇ ਕੋਲ ਕਸਟਮਰ ਆਉਂਦਾ ਕਹਿੰਦਾ ਵੀ ਯਾਰ ਸਾਨੂੰ ਉਹ ਯਕੀਨੀ ਦਿਓ, ਬਹੁਤ ਵਧੀਆ ਆ ਹੈ ਨਾ। ਕੀ ਚੀਜ਼ ਹੈ ਯਕੀਨੀ? ਆ ਤੁਹਾਨੂੰ ਮੈਂ ਦਿਖਾਉਂਦਾ ਜੀ, ਪੀਲੀ ਜ਼ੁਕੀਨੀ ਉਹਦਾ ਰੰਗ ਪੀਲਾ ਆ ਗਿਆ, ਫਿਰ ਹੁਣ ਪਿਛਲੇ 2-3 ਸਾਲ ਤੋਂ ਇਹਦਾ ਕਲਰ ਪੀਲਾ ਆ ਗਿਆ, ਹੁਣ ਪੀਲੇ ਦੀ ਡਿਮਾਂਡ। ਜੇ ਬਾਹਰਲੀ ਪਨੀਰੀ ਆ ਤੇ ਜੋ ਆਪਾਂ ਇੱਥੇ ਜਿਹਨੂੰ ਬੀਜਦੇ ਹਾਂ ਤੇ ਪ੍ਰੋਪਰ ਇਹਦੀ ਮਤਲਬ ਕਹਿ ਸਕਦੇ ਨਿਕਲ ਆਉਂਦਾ ਹੈ? ਹਾਂਜੀ ਬਿਲਕੁਲ ਬਿਲਕੁਲ ਜੀ, ਮਿੱਟੀ ਦਾ ਕੋਈ ਹਿਸਾਬ ਕਿਤਾਬ ਨਹੀਂ? ਟੈਂਪਰੇਚਰ ਤਾਂ ਦੱਸੋ ਜਿੱਦਾਂ ਦਾ ਮਤਲਬ ਇਹ ਉਹਨਾਂ ਨੇ ਬਣਾਇਆ ਇਸ ਤਰੀਕੇ ਨਾਲ, ਉੱਥੇ ਵੀ ਟੈਂਪਰੇਚਰ ਇੰਨਾ ਹੋ ਗਿਆ, ਸਾਡੇ ਵੀ ਇੱਥੇ ਇਸ ਮੌਸਮ 'ਚ ਇੰਨਾ ਹੋ ਗਿਆ, ਉਹਨੇ ਆਟੋਮੈਟਿਕਲੀ ਵਧਣਾ ਫੁੱਲਣਾ ਹੀ ਆ ਜੀ। ਪੂਰੇ ਹਿੰਦੁਸਤਾਨ ਦੇ ਵਿੱਚ ਤੁਹਾਡੇ ਕੋਲ ਇੱਥੇ ਲੋਕ ਆਉਂਦੇ ਨੇ, ਕਦੀ ਵਿਦੇਸ਼ ਤੋਂ ਵੀ ਮੈਸੇਜ ਵਗੈਰਾ ਆਏ ਨੇ ਕਿ ਅਸੀਂ ਵੀ ਤੁਹਾਡੀ ਜਿਹੜੀ ਇੱਥੋਂ ਪਨੀਰ ਲੈ ਕੇ ਜਾਣਾ ਚਾਹੁੰਦੇ ਹਾਂ? ਸਰ ਜੀ ਬੜਾ ਬੜੇ ਕਸਟਮਰ ਆਉਂਦੇ, ਉਹ ਕੈਨੇਡਾ ਅਮਰੀਕਾ ਜਾਂਦੇ ਜੀ, ਉਹ ਕਹਿੰਦੇ ਜੀ ਅਸੀਂ ਤੁਹਾਡੇ ਕੋਲ ਪਿਛਲੇ ਸਾਲ ਬੂਟੇ ਆਪਣੇ ਘਰ ਲਾ ਕੇ ਗਏ ਸੀ, ਬਈ ਉਹਨੂੰ ਬਹੁਤ ਵਧੀਆ ਫਲ ਲੱਗਾ, ਜਾਂ ਇਹ ਸਾਡੇ ਕੋਲ ਬੀਜ ਲੈਣ ਆਉਂਦੇ ਆ ਜੀ, ਅਸੀਂ ਬੀਜ ਲੈ ਕੇ ਜਾਣੇ ਆ ਜੀ, ਸਾਨੂੰ ਉਹ ਬੀਜ ਦਿਓ। ਬਹੁਤ ਕਸਟਮਰ ਆਉਂਦੇ ਆ ਜੀ। ਨਾ ਤੁਸੀਂ ਹੁਣ ਦੇਖੋ ਸਾਡੇ ਕੋਲ ਨਾ ਇੱਥੇ ਤੁਸੀਂ ਇਹਦੀ ਗਿਣਤੀ ਕਰੋਗੇ ਤਾਂ ਮੇਰੇ ਖਿਆਲ 25-30 ਤਰ੍ਹਾਂ ਦੀਆਂ ਸਾਡੇ ਕੋਲ ਪਨੀਰੀਆਂ ਆ ਜੀ। ਠੀਕ ਆ, ਮੰਨ ਲਓ ਆਪਾਂ ਟਮਾਟਰ ਦੀ ਗੱਲ ਕਰਦੇ ਹਾਂ, ਇੱਕ ਨੋਰਮਲ ਟਮਾਟਰ ਜਿਹੜਾ ਆਪਾਂ ਘਰ ਵਰਤਦੇ ਹਾਂ, ਇੱਕ ਉਹ ਹੈਗਾ ਸਾਡੇ ਕੋਲ ਚੈਰੀ ਟਮਾਟਰ ਆ, ਚੈਰੀ ਟਮਾਟਰ 2 ਵਰਾਇਟੀਆਂ ਹੈਗੀਆਂ ਨਾ, ਜਿਹੜਾ ਚੈਰੀ ਟਮਾਟਰ ਬੇਰ ਵਾਲਾ ਸਾਈਜ਼ ਹੁੰਦਾ ਨਾ, ਹਾਂ ਉਹ 2 ਵਰਾਇਟੀਆਂ ਹੈਗੀਆਂ। ਇਹ ਤਾਂ 20-25 ਤਰ੍ਹਾਂ ਦੀਆਂ ਸਾਡੇ ਕੋਲ ਵਰਾਇਟੀਆਂ ਜੀ, ਅਤੇ ਪਹਿਲਾਂ ਤਾਂ ਆਮ ਕਸਟਮਰ ਪਹਿਲਾਂ ਆਉਂਦੇ ਹੁੰਦੇ ਸੀ, ਬੈਂਗਣ ਦੇ ਦਿਓ ਜੀ, ਮਿਰਚਾਂ ਦੇ ਦਿਓ, ਟਮਾਟਰ ਦੇ ਦਿਓ ਜੀ, ਇੱਥੇ ਕਿ ਗੱਲ ਮੁੱਕ ਜਾਂਦੀ ਹੁੰਦੀ ਸੀ। ਹੁਣ ਦੇਖੋ 25 ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਪਨੀਰੀਆਂ ਪਈਆਂ, ਹਰੇ ਬੈਂਗਣ, ਲਾਲ ਬੈਂਗਣ, ਚਿੱਟੇ ਬੈਂਗਣ, ਬਹੁਤ ਤਰ੍ਹਾਂ ਦੇ ਬੈਂਗਣਾਂ ਦੀਆਂ ਵਰਾਇਟੀਆਂ ਜੀ, ਮਤਲਬ ਪ੍ਰੋਪਰ ਸਬਜ਼ੀਆਂ, ਹਰ ਤਰ੍ਹਾਂ ਦੀਆਂ ਸਬਜ਼ੀਆਂ ਇੱਥੇ ਮਿਲਦੀਆਂ। ਬਾਕੀ ਅਸੀਂ ਦੇਖੋ ਜੀ ਇੱਕ ਹੋਰ ਗੱਲ ਹੈ ਜੀ, ਆਹ ਦੇਖੋ ਪਨੀਰੀ ਕਸਟਮਰ ਲੈ ਕੇ ਜਾਂਦੇ ਆ ਨਾ, ਆਹ ਦੇਖੋ ਅਸੀਂ ਇਹਦੇ ਵਿੱਚ ਡੱਬੇ 'ਚ ਪੈਕ ਕਰੀ ਦੀ ਤੁਸੀਂ? ਅੱਛਾ ਜੀ, ਹਾਂ ਵੀ ਪਨੀਰ ਪੈਕਿੰਗ ਕਰਕੇ ਪੈਕਿੰਗ ਕਰਕੇ ਦਿੰਦੇ ਹਾਂ ਜੀ, ਅਤੇ ਇਹਦੇ ਵਿੱਚ ਬੂਟੇ ਸੇਫ ਚੱਲ ਜਾਂਦੇ ਆ। ਅੱਛਾ, ਮੈਂ ਇੱਕ ਗੱਲ, ਮੇਰਾ ਇੱਕ ਮੇਰੇ ਜ਼ਿਹਨ ਦੇ ਵਿੱਚ ਇੱਕ ਸਵਾਲ ਇਹ ਆ ਰਿਹਾ ਸੀਗਾ ਕਿ ਇਹ ਬੇਸਮੈਂਟ ਬਣਿਆ ਹੋਇਆ ਹੈ, ਬੇਸਮੈਂਟ ਦੇ ਵਿੱਚ ਬਣਾਇਆ ਹੋਇਆ, ਟੈਂਪਰੇਚਰ ਦਾ ਕੋਈ ਫਰਕ ਤਾਂ ਨਹੀਂ ਪੈਂਦਾ ਕਿਉਂਕਿ ਬੇਸਮੈਂਟ ਅਕਸਰ ਠੰਡਾ ਹੁੰਦਾ? ਹਾਂਜੀ ਦੇਖੋ, ਹੁਣ ਮੇਰੇ ਗਰਮੀ ਆ ਰਹੀ ਆ, ਗਰਮੀ ਦੇ ਵਿੱਚ ਸਾਨੂੰ ਅਸੀਂ ਹੀਟ ਤਾਂ ਸਾਨੂੰ ਚਾਹੀਦੀ ਨਹੀਂ ਹੈਗੀ, ਸਾਨੂੰ ਠੰਡਾ ਚਾਹੀਦਾ ਹੈਗਾ, ਆਟੋਮੈਟਿਕਲੀ ਕੁਦਰਤ ਵੱਲੋਂ ਠੰਡਾ ਥੱਲੇ ਹੋ ਗਿਆ ਜੀ। ਤੁਸੀਂ ਦੇਖੋ ਪੱਖਾ ਵੀ ਨਹੀਂ ਕੋਈ ਲੱਗਾ, ਟੈਂਪਰੇਚਰ ਕਿੰਨਾ ਉੱਪਰ ਨਾਲ ਡਾਊਨ ਹੈਗਾ, ਹੁਣ ਜਿੱਦਾਂ ਤਾਂ ਗਰਮੀ ਆਉਣੀ ਆ, ਕਸਟਮਰ ਨਹੀਂ ਆਉਂਦਾ, ਮੈਂ ਠੰਡੀ ਜਗ੍ਹਾ ਜਾਵਾਂ ਹੈ ਨਾ, ਅਤੇ ਠੰਡੀ ਜਗ੍ਹਾ ਸਾਡੇ ਕੋਲ ਹੈਗੀ ਆ। ਹਾਂਜੀ, ਬਹੁਤ ਵਧੀਆ ਤਰੀਕੇ ਨਾਲ ਕੀਤਾ। ਅੱਛਾ, ਤੁਸੀਂ ਇੱਕ ਹੋਰ ਚੀਜ਼ ਬਾਹਰ ਸੈਟਅਪ ਪੂਰਾ ਤਿਆਰ ਕੀਤਾ ਹੋਇਆ, ਉਹ ਵੀ ਆਪਾਂ ਦੇਖਦੇ ਹਾਂ ਸੈਟਅਪ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਪਨੀਰੀ ਹੈ ਦਿਖਾਉਣਾ ਚਾਹੁੰਦੇ ਨੇ, ਸੋ ਚੱਲਦੇ ਹਾਂ ਇਹਨਾਂ ਦੇ ਸੈਟਅਪ 'ਤੇ। ਹੁਣ ਇੱਥੇ ਤੁਹਾਨੂੰ ਉਹ ਦਿਖਾਉਣ ਲੱਗਿਆ ਕਿ ਪਨੀਰੀ ਇੱਥੇ ਤਿਆਰ ਕਰਦੇ ਕਿਸ ਤਰ੍ਹਾਂ ਨੇ, ਬੀਜ ਕਿਵੇਂ ਬੀਜਦੇ ਨੇ, ਸੋ ਇਹ ਕਿਹੜਾ ਬੀਜ ਹੈ ਜੀ? ਇਹ ਹੈਗਾ ਜੀ ਟਮਾਟਰ ਦਾ ਬੀਜ ਆ ਜੀ, 575 ਵਰਾਇਟੀ ਹੈ ਜੀ। ਜੀ ਠੀਕ ਹੈ ਜੀ ਜੀ, ਇਹ ਆਪਾਂ ਟਰੇ ਆ ਜੀ, 98 ਸੈੱਲ ਵਾਲੀ ਟਰੇ ਆ ਜੀ, ਅਤੇ ਇਹਦੇ ਵਿੱਚ ਆਪਾਂ ਸੀਡ ਪਾਉਣਾ ਹੈਗਾ ਜੀ। ਆਹ ਦੇਖੋ ਜੀ, ਇਕੱਲਾ ਇਕੱਲਾ ਸੀਡ ਪਾਉਣਾ ਆਪਾਂ ਇਹਦੇ ਵਿੱਚ, ਠੀਕ ਹੈ ਜੀ। ਆਹ ਦੇਖੋ ਜੀ, ਇੱਕ ਇੱਕ ਦਾਣਾ ਸੁੱਟਣਾ ਇਹਦੇ ਵਿੱਚ, ਠੀਕ ਹੈ। ਜੇ ਕਿਤੇ 2 ਡਿੱਪ ਹੈ ਤਾਂ ਉਹਨੂੰ ਆਪਾਂ ਇਕੱਲਾ ਕਰ ਲੈਣਾ, ਸਿੰਗਲ ਕਰ ਦੇਣਾ। ਅੱਛਾ, ਸਿੰਗਲ ਹੀ ਪਾਉਣਾ ਹੁੰਦਾ? ਦਾਣਾ ਸਿੰਗਲ ਹੀ ਪਾਉਣਾ ਹੁੰਦਾ ਜੀ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹਦੀ ਆਪਾਂ ਇਸ ਤਰ੍ਹਾਂ ਸਾਰੀ ਟਰੇ ਵਿੱਚ ਵੀ ਪਾ ਕੇ ਉੱਪਰੋਂ ਇਹੀ ਮਿੱਟੀ ਐਕਸਟਰਾ ਲਿਆ ਕੇ ਉਹ ਉੱਪਰ ਪਾ ਦੇਣਾ, ਠੀਕ ਹੈ ਜੀ।
इस तो पा के बंद कर देना मतलब इनू बंद कर देना सीड नू उस तो बाद इनू अंदर हीट दे विच ला देना अच्छा अंदर हीट दे विच रख देना अंदर हीट दे विच ओ तो जर्मिनेशन 4 दिन दे विच दा जर्मिनेशन हो जाना 4 दिन बाद जेड़ा पौधा निकलना शुरू हो जांदा है जी फिर उस तो बाद कुछ दिन फिर इनू अंदर रखना उस तो बाद बाहरला मौसम देख के फिर बाहरले मौसम चले आना मौसम देख के डिपेंड करता बाहरला मौसम कि हो गया मान लो तुम 10 दिन बाद भी तुहाडा बूटा हो गया बाहर लोड तो ज़्यादा ठंड हुई तो बूटा आता खत्म हो जाना जी ठीक है जी हाँ बाहरला मौसम भी तुम्हें देखना पड़ेगा। एक बहुत अहम सवाल सरकार कितनी मदद कर रही है इस काम दे विच सरकार दा कोई योगदान है? हाँ जी सर मैंने देखो फुवारा सिस्टम से डॉक्टर लपिंदर जी ने सबसिडी दवाई मैंने कितने जाने की लड़ नहीं पी मेरे को फार्म इतों लैके गए तो इतने मैं सबसिडी सारी मिली जो मेरा शेयर से जो बनता से मैं बैंक के बेच उन्होंने जमा करवाता ठीक है जी बाकी नैट हाउस इन्हें तो मैं सबसिडी मिली है। हाँ जी सरकार का योगदान हैगा इस काम के जी जो कोई होर वीर भरा एक काम शुरू करना चाहता है तो उन्होंने बारे तुम की कहना चाहते कि काम लाहेवंद है काम शुरू कर लेना चाहिए या नहीं? काम तो जी लाहेवंद है जी ये तो कोई नो डाउट पर नाल रिस्क भी है जी कोई रिस्क ले सकता तो कर सकता तो कोई दिक्कत वाली रिस्क किन्ने तरह के किड़े रिस्क ने पहली गल तो सीड पर आ जाती है सीड देखो बड़े कॉस्टली है जी सीट को 30-40-50 मैं पहले भी दस्या जो कोई रिस्क लै सकता तो कर भी सकता जी कोई ये काम करने कोई इतराजगी थोड़ो हैगी किसी है ना। हाँ जी जी तो बहुत वधिया लगा थोड़े नाल गलबात करके बहुत वधिया तरीके तुसी इत्थे कर रहे हो तो थोड़ा जिहा असीं ना हुण खेतां दे थोड़ा अंदर जाना चाहते जिथे तुहाडा प्रोपर पनीरी बनी हुई ना थोड़ी उधर झात मारना चाहते आपां तो उधर देखना चाहते भी उधर किस तरीके दे नाल तुसी इत्थे जिहड़े अपने सब्जियां दी पनीरी है जिहड़ी बीजी हुई आपां थोड़ा अंदर जाना चाहते हैं इतने अच्छा केड़ी इतने तुसी सब्जी बीजी हुई है? अच्छा ये मैं हम तुम्हें पूछना चाहना बाकी सारा आप सिस्टम ट्रेयां दे विच देखते पाए हैं पर इतने तुसी जमीन दे विच खेती कर रहे हो इहदा मतलब ये है देखो जी जिनी साडे को रिक्वायरमेंट आ असी ट्रेयां च तां पूरी नहीं कर सकते ट्रेयां साडे को सिर्फ हैगियां किचन गार्डन वास्ते जिहड़े घर वास्ते घरेलू बगीची वास्ते हुण जिहड़े फार्मर आउंदे किसने एक एकड़ लाउणा मिर्च दा 2 एकड़ लाउणे आ 5 एकड़ लाउणे आ उहनां नूं असी जमीन चों पट के दिंदे आ। अच्छा किचन गार्डन वाले हो गए वो वक्रे हो गए तो किसानों वास्ते वक्रे भी कोई फर्क है? नहीं फर्क देखो जी ये जमीन के नर्सरी आ ये सानू फार्मर नू सस्ती पैंदी है उस जिहड़ी है नर्सरी जे फार्मर लाऊगा तो बहुत कॉस्टली कर पै जानी उन्हूं उन्हीं लाने का उन्हूं फायदा नहीं होना फायदा नहीं होना ठीक है जी ये जिहड़ी आ जमीन के नर्सरी आ बहुत सस्ता बूटा पैंदा उहदी कॉस्ट ज़्यादा पैंदी तो जे जिहड़े घर असीं भी ज़्यादा मात्रा में असी ट्रेयां इन्नी तैयार कस्टमर की डिमांड के हिसाब ना इन्नियाँ ट्रेयां च तैयार करके नहीं दे सकते तो जे फार्मर जे कोई घर वाला बंदा जिहड़ा घर सब्जियां बीजना चाहुंदा है जे वह जमीन चों पट के लै जावे तो उहदा कोई नुकसान तो नहीं? नहीं नुकसान तो कोई नुकसान नहीं है। देखो वो जिहड़ा ट्रे वाला बूटा आ उहनू ज्यों जमीन च लाऊगा उहने नाल दी ग्रोथ शुरू कर देनी आ इहने बूटे नू मुड़ के स्टैंड हुंदे ने एक हफ्ता लग जांदा इहनू समां लगदा दुबारा बूटे ने चलना इहनू एक हफ्ता उहदे नालों पिछे पै जांदा मान लो वह बूटा लाऊंगे उहदी फल दे तां इहदे फल दे हफ्ते का फर्क तां प्लस पै सकदा जी घट नहीं होगा जी। बहुत बहुत शुक्रिया जी तुसी कीमती समा दिता साडे नाल गलबात कीती। सो जाण तो पहले दर्शकों को कोई सुनेहा देना चाहते हो जो खेतीबाड़ी दे नाल रिलेटेड प्रोग्राम देख रहे हैं? सर जी देखो जी जे कोई वीर भरा करना चाहे काम तो कर सकता है वो अपने एरिए दी डिमांड के हिसाब नाल देखते हुए ठीक है। नंबर 2 ते जी वधिया चे तैयार करके दिओ कस्टमर नूं ते तुहाडे नाल अपने आप कस्टमर जुगा जी जी। बहुत बहुत शुक्रिया जी जी। उम्मीद करते हैं कि तुहानू साडा अज दा प्रोग्राम बहुत पसंद आया होगा। अगली बार नवी पेशकश दे नाल हाजिर होवांगे। देखते रहो पंजाबी नैशनल टीवी। उम्मीद तुहाडी कोशिश साडी। सत श्री अकाल।